ਧੰਨ ਵਾ ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਕਲਯੁਗ ਬੋਧ ਅਬੋਧ ਹੈ। ਕਲਯੁਗ ਨੂੰ ਲੋਕ ਗਿਆਨ ਦਾ ਯੁੱਗ ਮੰਨਦੇ ਨੇ। ਕਲਯੁਗ ਦੇਖੋ, ਕਲਯੁਗ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਲੋਕ ਗਿਆਨ ਰੱਖਦੇ ਹੈ, ਸਮਝ ਰੱਖਦੇ ਹੈ। ਕਹਿੰਦੇ ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੇ। ਸਮਾਜ ਕਹਿੰਦਾ ਵੀ ਪੜ੍ਹ ਲਿਖ ਗਿਆ, ਚੰਗਾ ਚੰਗਾ ਗਿਆਨੀ ਹੋ ਗਿਆ, ਚੰਗੇ ਪੜ੍ਹ ਲਿਖ ਗਏ, ਪਰ ਤਾਂ ਭਾਈ ਗੁਰਦਾਸ ਜੀ ਕਹਿੰਦੇ ਕੋਈ ਗਿਆਨ ਵਾਲੀ ਤਾਂ ਗੱਲ ਨਜ਼ਰ ਹੀ ਨਹੀਂ ਆਉਂਦੀ। ਮੈਨੂੰ ਲੱਗਦਾ ਵੀ ਸਾਡੀਆਂ ਪੁਰਾਣੀਆਂ ਬਜ਼ੁਰਗ ਮਾਵਾਂ ਬੈਠੀਆਂ ਕਿਤੇ ਭੈਣਾਂ ਨਸ਼ਾ ਕਰਦੀਆਂ ਤੁਸੀਂ ਵੇਖੀਆਂ ਸੀ? ਬੋਲੋ, ਬੱਚੀਆਂ ਨਸ਼ਾ ਕਰਦੀਆਂ ਵੇਖੀਆਂ ਸੀ? ਜਿਵੇਂ ਜਿਵੇਂ ਪੜ੍ਹਾਈ ਦਾ ਪੱਖ ਵੱਧਦਾ ਜਾਂਦਾ ਹੈ, ਉਵੇਂ ਉਵੇਂ ਨਿਘਾਰ ਵੱਲ ਡਿੱਗਦੇ ਜਾ ਰਹੇ ਹੈ। ਜਿਵੇਂ ਜਿਵੇਂ ਪਦ ਪੜ੍ਹੇ ਤੇ ਉਵੇਂ ਉਵੇਂ ਨਿਘਾਰ ਵੱਲ ਆ। ਭਾਵੇਂ ਨੌਜਵਾਨਾਂ ਦੀ ਗੱਲ ਕਰੀਏ ਤੇ ਭਾਵੇਂ ਸਾਡੀਆਂ ਭੈਣਾਂ ਤੇ ਬੱਚੀਆਂ ਦੀ ਗੱਲ ਕਰੀਏ, ਅੱਜ ਲੜਕੀਆਂ ਵੀ ਨਸ਼ਾ, ਨੌਜਵਾਨ ਵੀ ਨਸ਼ਾ ਕਰਦੇ ਨੇ, ਬੱਚੇ ਵੀ, ਛੋਟੇ ਛੋਟੇ ਬੱਚੇ ਨਸ਼ਾ ਕਰਦੇ ਨੇ। ਤਾਂ ਗੁਰੂ ਕੇ ਪਿਆਰਿਓ, ਮੈਂ ਬੇਨਤੀ ਕਰਦਾ ਸੀ ਬਈ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ, ਸੁਣਿਆ ਕਰੀਏ, ਸੁਣ ਕੇ ਮੰਨਿਆ ਕਰੀਏ, ਜੀਵਨ ਵਿੱਚ ਲੈ ਕੇ ਆਇਆ ਕਰੀਏ। ਬੜੇ ਚਲਾਕ ਲੋਕਾਂ ਨੇ ਪੰਜਾਬ ਦੀ ਧਰਤੀ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨ ਦੀ ਉਹਨਾਂ ਨੇ ਪਲੈਨਿੰਗ ਬਣਾਈ ਹੋਈ ਹੈ ਵੀ ਇਹਨਾਂ ਨੂੰ ਤਲਵਾਰਾਂ ਨਾਲ ਮਾਰਿਆ, ਇਹ ਨਹੀਂ ਮਰੇ। ਇਹਨਾਂ ਨੂੰ ਆਰਿਆਂ ਤੇ ਚਾੜਿਆ ਗਿਆ, ਇਹ ਨਹੀਂ ਮਰੇ। ਇਹਨਾਂ ਦਾ ਬੰਦ ਬੰਦ ਕੱਟਿਆ ਗਿਆ, ਇਹ ਨਹੀਂ ਮਰੇ। ਇਹਨਾਂ ਦੇ ਚਾਰ ਕੁ ਸਾਲਾਂ ਦੇ ਬੱਚੇ ਨੂੰ ਚੁੱਕ ਕੇ ਦਿਲ ਕੱਢਿਆ ਤੇ ਮੂੰਹ ਵਿੱਚ ਵੀ ਧੱਕ ਕੇ ਵੇਖ ਲਿਆ, ਇਹ ਨਹੀਂ ਮਰੇ। ਇਹਨਾਂ ਦੇ ਬੱਚਿਆਂ ਨੂੰ ਮਾਵਾਂ ਦੇ ਅੱਖਾਂ ਦੇ ਸਾਹਮਣੇ ਟੁਕੜਾ ਟੁਕੜਾ ਕਰਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਏ ਗਏ, ਇਹਨਾਂ ਨੂੰ ਫੇਰ ਨਾ ਮਾਰਿਆ ਗਿਆ। ਹੁਣ ਤਰੀਕਾ ਇਹਨਾਂ ਨੂੰ ਮਾਰਨ ਦਾ, ਹੁਣ ਇਹਨਾਂ ਨੂੰ ਗੋਲੀਆਂ ਬਾਹਰੋਂ ਨਹੀਂ, ਹੁਣ ਇਹਨਾਂ ਨੂੰ ਅੰਦਰੋਂ ਮਾਰਨ ਦੀ ਲੋੜ ਹੈ। ਅੰਦਰੋਂ ਮਾਰ ਮਾਰ ਲੋੜ, ਤੇ ਅੰਦਰੋਂ ਮਾਰਿਆ ਵੀ ਜਾ ਰਿਹਾ। ਕਿਤੇ ਨਾ ਕਿਤੇ ਕਸੂਰ ਸਾਡਾ ਵੀ ਹੈ। ਦੇਖੋ, ਮੈਂ ਕਿਸੇ ਵੱਲ ਉਂਗਲ ਕਰਨ ਤੋਂ ਪਹਿਲਾਂ ਮੈਂ ਇਹ ਕਹਿਣਾ ਵੀ ਆਪਣੇ ਵੱਲ ਉਂਗਲ ਕਰੀਏ। ਧੰਨ ਬਾਬਾ ਫਰੀਦ ਜੀ ਕੀ ਕਹਿੰਦੇ ਆ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪ ਨੜੇ ਗਿਰੀਵਾਨ ਮੈਂ ਸਿਰ ਨੀਵਾਂ। ਇਹ ਤਾਂ ਵੇਖਦੀ ਨੇ ਆਪਾਂ ਵੀ ਕਸੂਰ ਤਾਂ ਸਾਡਾ ਵੀ ਹੈ ਕਿਤੇ ਨਾ ਕਿਤੇ। ਮੇਰੇ ਲਈ ਸੰਸਾਰ ਦੇ ਉੱਤੇ ਲੱਖਾਂ ਸ਼ਰਾਬ ਦੇ ਠੇਕੇ ਖੁੱਲ ਜਾਣ, ਮੇਰੇ ਲਈ ਕਿਤੇ ਵੀ ਠੇਕਾ ਨਹੀਂ, ਕਿਉਂਕਿ ਮੈਂ ਪੀਂਦਾ ਹੀ ਨਹੀਂ। ਸ਼ਰਾਬ ਦੇ ਠੇਕੇ ਤਾਂ ਉਹਨਾਂ ਲਈ ਹੈ ਜਿਹੜੇ ਪੀਂਦੇ ਆ। ਕਿਤੇ ਨਾ ਕਿਤੇ ਜ਼ਿੰਮੇਵਾਰ ਲੋਕ ਉਹ ਵੀ ਕਿਤੇ ਨਾ ਕਿਤੇ ਗਲਤ ਹੈ, ਪਰ ਉਹ ਤੇ ਵਿੱਚ ਸਾਡੀ ਵੀ ਵੱਡੀ ਗਲਤੀ ਹੈ। ਤਾਂ ਆਓ, ਮੈਂ ਬੇਨਤੀ ਕਰਦਾ ਸੀ, ਗਿਆਨ ਪਹਿਲੀ ਗੱਲ, ਸਾਡੇ ਕੋਲ ਗੁਰੂ ਦਾ ਗਿਆਨ ਹੋਣਾ ਚਾਹੀਦਾ। ਅਸੀਂ ਗਿਆਨ ਤੋਂ ਟੁੱਟ ਕੇ ਪਾਸੇ ਚਲੇ ਗਏ ਹਾਂ। ਧਾਰਮੀ ਬਣਨ ਤੋਂ ਪਹਿਲਾਂ ਗਿਆਨ ਦਾ ਹੋਣਾ ਲਾਜ਼ਮੀ ਹੈ। ਜਹਾਂ ਗਿਆਨ ਤਹਿ ਧਰਮ, ਫਿਰ ਖਾਣ ਦਾ ਗਿਆਨ, ਪਹਿਨਣ ਦਾ ਵੀ ਗਿਆਨ ਹੋਣਾ ਚਾਹੀਦਾ। ਦੇਖੋ, ਇੱਕ ਇੱਕ ਸ਼ਬਦ ਕਿਹਾ ਸਾਨੂੰ ਮਾਲਕ, ਕਹਿੰਦੇ ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਪਹਿਨਣ ਦਾ ਤਰੀਕਾ, ਖਾਣ ਦਾ ਤਰੀਕਾ। ਤੇ ਇੱਕ ਬੇਨਤੀ ਕਰਦਾ ਮੈਂ, ਸਾਨੂੰ ਮੇਰੇ ਦਾਤੇ ਨੇ ਬੱਜਰ ਕਰੇਤਾਂ ਦੇ ਵਿੱਚ ਦੇਖੋ, ਉਹ ਚੀਜ਼ ਨਾ ਪੀ, ਉਹ ਚੀਜ਼ ਨਾ ਖਾ। ਅੱਜ ਮੈਂ ਵੇਖਿਆ ਵੀ ਚਲੋ ਸਮੈਕ ਵਰਗੇ ਹੋਰ ਮਹਿੰਗੇ ਨਸ਼ੇ ਨੇ। ਅਸੀਂ ਤੇ ਅੱਜ ਘਰਾਂ ਦੇ ਵਿੱਚ ਮੈਂ ਛੋਟੇ ਛੋਟੇ ਬੱਚੇ ਸਿਗਰਟਾਂ ਬੀੜੀਆਂ ਪੀਂਦੇ ਹੋਏ ਵੇਖ ਰਿਹਾ, ਛੋਟੇ ਛੋਟੇ ਬੱਚੇ ਪੀਂਦੇ ਆ। ਮੈਂ ਬੇਨਤੀ ਕਰਦਾ, ਸਭ ਤੋਂ ਪਹਿਲਾਂ ਜਿਹੜਾ ਤੰਬਾਕੂ ਦੀ ਪੈਦਾਵਾਰ ਅਮੈਰੀਕਾ ਵਿੱਚ ਹੋਈ, ਅਮੈਰੀਕਾ ਤੋਂ ਬਾਅਦ ਇਹ ਉਹਨਾਂ ਦੇ ਈਸਾਈ ਧਰਮ ਦੇ ਜਿਹੜੇ ਪਾਦਰੀ ਹੈ ਉਹਨਾਂ ਦੇ ਰਾਹੀਂ ਸਪੇਨ ਵਿੱਚ ਤੰਬਾਕੂ ਪਹੁੰਚਿਆ। ਸਪੇਨ ਤੋਂ ਬਾਅਦ ਜਿਹੜਾ ਪਾਦਰੀ ਅੱਗੇ ਅੱਗੇ ਵਿਚਰਦੇ ਗਏ ਤੇ ਉਹ ਤੰਬਾਕੂ ਆ ਪੂਰੇ ਦੇਸ਼ਾਂ ਵਿੱਚ ਆਪਣੀ ਜੜ੍ਹ ਹੈ ਜਿਹੜਾ ਉਹ ਜਮਾ ਗਿਆ। ਇਹੀ ਹੈ, ਇਹੀ ਤੰਬਾਕੂ ਇੱਕ ਦਿਨ ਭਾਰਤ ਦੀ ਧਰਤੀ ਤੇ ਆਇਆ, ਹਿੰਦੁਸਤਾਨ ਦੀ ਧਰਤੀ ਤੇ ਆਇਆ।
ਤੇ ਮੈਂ ਇੱਕ ਜਿਹੜੀ ਸਵਾਦਲੀ ਗੱਲ ਉਹ ਇਹ ਹੈ ਵੀ ਇਹਨੂੰ ਕਿੰਨਾ ਮਾੜਾ ਮੰਨਿਆ ਗਿਆ ਸੀ ਇਸ ਦੀ ਧੂਏ ਨੂੰ। ਸਭ ਤੋਂ ਪਹਿਲਾਂ ਹਿੰਦੁਸਤਾਨ ਦੀ ਧਰਤੀ ਤੇ ਜਹਾਂਗੀਰ ਨੇ ਤੰਬਾਕੂ ਦਾ ਨਸ਼ਾ ਕੀਤਾ। ਉਹਦਾ ਕਾਰਨ ਇਹ ਸੀ ਵੀ ਜਹਾਂਗੀਰ ਬਿਮਾਰ ਹੋਇਆ ਤੇ ਇਹ ਡਾਕਟਰ ਦੇ ਕੋਲ ਚਲਾ ਗਿਆ। ਇੱਕ ਅੰਗਰੇਜ਼ ਡਾਕਟਰ ਹੈ, ਅੰਗਰੇਜ਼ ਡਾਕਟਰ ਕਹਿੰਦਾ ਵੀ ਜੇ ਤੂੰ ਥੋੜਾ ਜਿਹਾ ਸਮਾਂ ਸੁੱਖ ਚਾਹੁੰਦਾ ਦੇਹੀ ਨੂੰ ਤਾਂ ਤੂੰ ਆ ਤੰਬਾਕੂ ਦਾ ਧੂੰਆਂ ਜਿਹੜਾ ਉਹ ਤੈਨੂੰ ਲੈਣਾ ਪਵੇਗਾ। ਉਹ ਤੜਫਦਾ ਉਹ ਆ ਤੰਬਾਕੂ ਦਾ ਧੂੰਆਂ ਜਿਸ ਸਮੇਂ ਆਪਣੇ ਦਰਬਾਰ ਵਿੱਚ ਪਹੁੰਚ ਕੇ ਲੈਣ ਲੱਗਿਆ ਤੇ ਜਿੰਨੇ ਦਰਬਾਰ ਦੇ ਵਜ਼ੀਰ ਸੀ ਉਹ ਸਾਰੇ ਵਜ਼ੀਰਾਂ ਨੇ ਆਪਣੇ ਨੱਕ ਉੱਤੇ ਰੁਮਾਲ ਰੱਖ ਲਏ ਤੇ ਜਦੋਂ ਜਹਾਂਗੀਰ ਨੇ ਚਾਰੇ ਪਾਸੇ ਨਜ਼ਰ ਮਾਰ ਕੇ ਵੇਖਿਆ ਵੀ ਜਿੰਨੇ ਵਜ਼ੀਰ ਨੇ ਸਾਰਿਆਂ ਨੇ ਇਹਨਾਂ ਨੇ ਆਪਣੇ ਨੱਕਾਂ ਦੇ ਉੱਤੇ ਰੁਮਾਲ ਰੱਖੀ ਹੋਈ ਹੈ, ਇਹਦੇ ਵਿੱਚ ਮੇਰੀ ਬੇਇੱਜ਼ਤੀ ਹੈ, ਮੇਰੇ ਵਜ਼ੀਰ ਮੇਰੇ ਸਾਹਮਣੇ ਆਪਣੇ ਮੂੰਹ ਤੇ ਕੱਪੜੇ ਰੱਖ ਲੈਣ, ਇਹਦੇ ਵਿੱਚ ਮੇਰੀ ਬੇਇੱਜ਼ਤੀ ਹੈ। ਕਹਿੰਦੇ ਇੱਕਦਮ ਇੰਨਾ ਸੁਚੇਤ ਹੋ ਕੇ ਉਹਨੇ ਹੁਕਮ ਜਾਰੀ ਕਰ ਦਿੱਤਾ ਵੀ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਕੋਈ ਅੱਜ ਤੋਂ ਬਾਅਦ ਮੈਂ ਤਾਂ ਪੀਣਾ ਹੀ ਨਹੀਂ, ਅੱਜ ਤੋਂ ਬਾਅਦ ਜੇ ਕੋਈ ਹੋਰ ਵੀ ਪੀਂਦਾ ਹੋਵੇ, ਕਹਿੰਦੇ ਉਹਦਾ ਕਾਲਾ ਮੂੰਹ ਕਰਕੇ ਛਤਰਾਂ ਦਾ ਹਾਰ ਪਾ ਕੇ ਤੇ ਉਹਨੂੰ ਗਦੀ ਤੇ ਬਹਾ ਕੇ ਕਹਿੰਦੇ ਉਹਦੇ ਜਲੂਸ ਕੱਢਣਾ, ਜਿਹੜਾ ਵੀ ਬੰਦਾ ਤੰਬਾਕੂ ਪੀਂਦਾ ਦਿਸ ਗਿਆ ਕਹਿੰਦੇ ਮੂੰਹ ਕਾਲਾ ਕਰਕੇ ਛਤਰਾਂ ਦਾ ਹਾਰ ਪਾ ਕੇ ਤੇ ਗਦੇ ਦੇ ਉੱਤੇ ਬਹਾ ਕੇ ਉਹਦਾ ਜਲੂਸ ਕੱਢਣਾ ਤੇ ਅੱਜ ਕਿਹਦਾ ਕੱਢਾਂਗੇ। ਹਾਂਜੀ ਅੱਜ ਤੇ ਸਾਰੇ ਪੀਂਦੇ ਆ, ਤੁਹਾਡੇ ਨਗਰ ਤੇ ਕਿਰਪਾ ਹੋ ਸਕਦੀ ਹੈ ਪਰ ਮੈਂ ਛੋਟੇ ਛੋਟੇ ਬੱਚੇ ਪੀਂਦੇ ਹੋਏ ਵੇਖਦਾ ਹੈ। ਆ ਹੰਡਿਆਏ ਆਪਣੇ ਬਹੁਤੇ ਦੂਰ ਨੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਘੋੜੇ ਨੇ ਵੀ ਮੁੱਖ ਨਹੀਂ ਕੀਤਾ ਤੇ ਅੱਜ ਸਿੱਖਾਂ ਦੇ ਘਰਾਂ ਦੇ ਵਿੱਚ ਤੰਬਾਕੂ